लंगर छकाउंदा लंगर छकाउंदा दिसदा ए बाबा मच्छियां चराउंदा दिसदा ए। सांझ पंजाब टीवी देखदे समूह दर्शकों का धन्यवाद किया जाता है। मैं तुहाडा अपना राम सिंह कल्याण। दोस्तों अज असी न्यूज़ डेस्क तो एक स्पैशल प्रोग्राम पेश कर रहे हैं भी अपनी भारत ते पाकिस्तान सरकार की सहमति नाल करतारपुर साहब कोरीडोर खोलिया गया है, पर इस टाइम कोरोना के कहर कारण भी वह मजबूरी च बंद करना पै। इस करके असी संगतां दी इच्छा नूं रखदिआं अगे भी इस बारे सानू भी गुरु नानक देव जी की मेहर नाल पिछे जे 18 दसंबर 2019 नूं श्री करतारपुर साहब के दर्शन करन दा मौका मिलिआ। लीगल तौर ते असी गए, कोई समस्या नहीं आई, कोई परेशानी नहीं आई, इंडिया वाली साइड भी ते पाकिस्तान वाली साइड भी बहुत दोनों पासे प्यार मिलिया, बहुत जी लग्या, जाने के बहुत वधिया एक यादगारी पल सी। हो जदों असी बॉर्डर लंघे भी मन च बड़ा आपां खौफ हुंदा भी इंडिया ते पाकिस्तान का बॉर्डर आ गया, पर उत्थे जिहड़ी स्थिति सी उह बिल्कुल कॉमन सी। अपने जवान ते पाकिस्तान दे जवान बिल्कुल सामने शांत रूप विच खड़े सी, कोई एवें उन्हां दे मन ते ईरखा नहीं सी, कुछ नहीं सी। जिहड़ा स्वागत साडा इधर होया सेम ही उधर होया, जो वापसी ते उधर होया ते इधर भी होया भी इत्थे कई तरह दी गल्लां मीडिया च आ जांदा भी इस तरह होया, पर साडे नाल भी कोई इस तरह गंदी गल नहीं होई। सो इस करके असी अपने दर्शकों वो यादगारी सफर दियाँ कुछ झलकां दिखाउणा चाहुंदे आ, तां कि जिहड़े घरां च बैठे दर्शक भी वह श्री करतारपुर साहब दर्शन अपने घर बैठे कर सकन, जिन्ना चिर भी यह दरबार साहब करतारपुर साहब का कोरीडोर कोरोना कहर कारण खुलता नहीं। सो दोस्तों आपां इहदी शुरुआत सिख पंथ के फाउंडर यानी कि बानी गुरु नानक देव जी तो करते हैं भी उन्हां दी जीवनी तो, भी क्योंकि गुरद्वारा साहब भी श्री गुरु नानक देव जी दे नाल ही संबंधित है। तो गुरु नानक देव जी का जन्म होया जिहड़ा इन्हां दा जन्म राय भोए की तलवंडी मौजूदा समय यह ननकाणा साहब विच रहेगी, मौजूदा प्रेजेंट शहर का नाम है ननकाणा साहब। उन्हां दा उत्थे जन्म होया 15 अप्रैल 1469 ईस्वी, पर हुण इहनूं संसार पद्धर ते कत्तक दी पूर्णमासी नूं मनाया जांदा है, ते जिहड़ी नवंबर दसंबर दे आस पास आउंदी है। असली इतिहासकारां मुताबक डेट गुरु नानक देव जी दी जन्म दे डेट हैगी 15 अप्रैल 1469। तो इन्हां दा जन्म राय भोए की तलवंडी होया सी। इन्हां दे पिता दा नाम सीगा मेहता कालू, तो माता दा नाम इन्हां दा सीगा माता तृप्ता जी, तो इन्हां दे जीवन साथी जो माता जी बने माता सुलक्खणी जी। इन्हां दे घर दो पुत्र होए श्री चंद ते लक्ष्मी चंद। तो गुरु नानक देव जी ने शुरू तो जिहड़ी बुत पूजा मूर्ति पूजा इहदा खंडन कीता, इन्हां ने शब्द गुरु की आराधना करन दा प्रचार कीता। पर अज बड़े दुख की गल आ सिख कौम च भी बई मूर्ति ते बुत पूजा काफ़ी पद्धर ते प्रचारित हो गई, तो शब्द गुरु पिछे रह गया। गुरु नानक देव जी ने तो अपनू शब्द ना जोड़िया सी, अपन गुरु ग्रंथ से ना जोड़िया सी, गुरु ग्रंथ अगे अपन शब्द ना जोड़ते हैं क्योंकि अखीर फैसला शब्द ते ही होना। सो इस करके सानू सारा बैकग्राउंड देखना पैना भी पिछे इतिहास की सी गुरद्वारा साहब का। फिर गुरु नानक देव जी ने इत्थे लगभग अपने जिंदगी ते 17 तो 18 साल ये रावी दरिया के कंढे ते सीगा। तो इत्थे दरबार साहब इहनूं इस करके कहा जांदा है क्योंकि ये गुरद्वारे की नींह गुरु नानक देव जी ने अपने हत्थी रखी सी, पारों केरां रावी दरिया च अपना आ गई सी बाढ़, तो उस कारण उन्हूं नुकसान हो गया सी। जिहड़ा मौजूदा समय गुरद्वारा साहब की बिल्डिंग आ ये महाराजा रणजीत सिंह ने बनवाई सी अपने राज समय, बिल्डिंग बहुत सोहनी आ। तो हुण तां कोरीडोर बन तो बाद
ਵੀ ਹੋਰ ਬਹੁਤ ਆਸੇ ਪਾਸਿਓਂ ਬਾਹਰ ਰਿਕਵਰ ਕਰਕੇ ਸਰਕਾਰ ਨੇ ਵੀ ਬਹੁਤ ਸੋਹਣਾ ਉੱਥੇ ਪਾਕਿਸਤਾਨ ਗੌਰਮੈਂਟ ਨੇ ਵਧੀਆ ਕਰਤਾ ਅਤੇ ਇੱਧਰ ਇੰਡੀਆ ਵਾਲੇ ਪਾਸੇ ਵੀ ਕੋਰੀਡੋਰ ਹੈ ਜਿਹੜਾ ਉਹ ਬਹੁਤ ਸੋਹਣਾ ਬਣ ਚੁੱਕਿਆ। ਸੋ ਸੰਗਤਾਂ ਨੂੰ ਕੋਈ ਵਹਿਮ ਭਰਮ 'ਚ ਨਹੀਂ ਪੈਣਾ ਚਾਹੀਦਾ, ਜੇ ਤੁਸੀਂ ਦਰਸ਼ਨ ਕਰਨ ਜਾਣਾ ਤਾਂ ਤੁਸੀਂ ਇੰਤਜ਼ਾਰ ਕਰੋ ਜਿੰਨਾ ਚਿਰ ਕਰੋਨਾ ਕਰਕੇ ਵੀ ਇਹ ਬੰਦ ਆ ਅਤੇ ਉਸ ਤੋਂ ਬਾਅਦ ਤੁਸੀਂ ਦਰਸ਼ਨ ਕਰ ਸਕਦੇ ਹੋ। ਜਿਹੜੀ ਇਹ ਆਉਣ ਵਾਲੀ ਜੀ ਖੁੱਲ੍ਹਣ ਤੋਂ ਬਾਅਦ ਜੋ ਵੀ ਪ੍ਰੋਸੀਜਰ ਹੋਏਗਾ ਅਸੀਂ ਆਪਣੇ ਚੈਨਲ 'ਤੇ ਹੁਣ ਦੱਸਾਂਗੇ। ਅਸੀਂ ਪਿਛਲੇ ਪ੍ਰੋਸੀਜਰ ਬਾਰੇ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਵੀ ਸਭ ਤੋਂ ਪਹਿਲਾਂ ਬੰਦੇ ਕੋਲ ਇੱਕ ਪਾਸਪੋਰਟ ਹੋਣਾ ਚਾਹੀਦਾ ਹੈ, ਘੱਟੋ ਘੱਟ ਉਹਦੀ ਵੈਲਿਡਿਟੀ 6 ਮਹੀਨੇ ਤਾਂ ਹੋਣੀ ਚਾਹੀਦੀ ਹੈ। ਅਤੇ ਉਸ ਤੁਸੀਂ ਲਿਜਾਣਾ ਆਪਣੇ ਇੱਥੇ ਸੇਵਾ ਕੇਂਦਰ, ਅਤੇ ਤੁਸੀਂ ਘਰੋਂ ਵੀ ਔਨਲਾਈਨ ਅਪਲਾਈ ਕਰ ਸਕਦੇ ਹੋ, ਪਰ ਉਹ ਕਈ ਜਿਹੜੀਆਂ ਫਾਈਲਾਂ ਉਹ ਸਾਈਜ਼ ਵੱਖਰੇ ਆ ਉਹਨਾਂ ਦੇ, ਉਸ ਤਰ੍ਹਾਂ ਆਪਾਂ ਨੂੰ ਘਰਾਂ ਨਹੀਂ ਸੈੱਟ ਹੁੰਦੀਆਂ। ਸਭ ਤੋਂ ਚੰਗੀ ਗੱਲ ਆ ਤੁਸੀਂ ਆਪਣੇ ਨੇੜੇ ਦੇ ਸੇਵਾ ਕੇਂਦਰੋਂ ਤੋਂ ਲੋਕ ਜਾਂਦੇ ਸੀਗੇ, ਅਸੀਂ ਵੀ ਸੇਵਾ ਕੇਂਦਰ ਗਏ ਸੀਗੇ, ਉੱਥੋਂ ਤੁਹਾਡਾ ਉਹਨਾਂ ਨੇ ਜਿਹੜਾ ਪਾਸਪੋਰਟ ਦੀ ਫੋਟੋ ਕਾਪੀ ਲੈਣੀ ਆ ਅਤੇ ਸਕੈਨ ਕਰ ਲੈਣਾ ਅਤੇ ਇੱਕ ਤੁਹਾਡੀ ਫੋਟੋ, ਉਹ ਫੋਟੋ 'ਤੇ ਇੱਕ ਪਰਫਾਰਮਾ ਫਿਲ ਕਰਿਆ ਜਾਂਦਾ, ਤੁਹਾਡੇ ਸਾਈਨ ਹੁੰਦੇ ਆ, ਉਹ ਸਕੈਨ ਕਰਕੇ ਉਹ ਸਾਰਾ ਬਾਇਓਡਾਟਾ ਤੁਹਾਡਾ ਔਨਲਾਈਨ ਕਰ ਦਿੰਦੇ ਆ। ਕਰਤਾਰਪੁਰ ਸਾਹਿਬ ਦੀ ਵੈਬਸਾਈਟ ਆ ਜਿਹੜੀ ਗੌਰਮੈਂਟ ਇੰਡੀਆ ਦੀ ਬਣਾਈ ਹੋਈ ਆ 550 ਵਾਲੀ, ਅਤੇ ਉਹ ਜਾਣੀ ਕਿ ਜਦੋਂ ਤੁਸੀਂ ਜਿਹੜੀ ਡੇਟ ਆ ਉਹ ਘੱਟੋ ਘੱਟ 10 ਤੋਂ 12 ਦਿਨ 'ਤੇ ਮਿਲਦੀ ਹੈ, ਉਦੋਂ ਪਹਿਲਾਂ ਨਹੀਂ ਮਿਲਦੀ। ਕਿਉਂ? ਇਹ ਦੁਸਾਨ 'ਚ ਬਹੁਤ ਸਾਰੀਆਂ ਸਮਾਂ ਲੈਣਾ ਹੁੰਦਾ ਸਰਕਾਰ ਨੇ, ਬੰਦੇ ਦੀ ਇਨਕੁਆਇਰੀ ਕਰਨੀ ਹੁੰਦੀ ਹੈ ਵੀ ਬੰਦਾ ਕੋਈ ਗਲਤ ਤਾਂ ਨਹੀਂ, ਅਤੇ ਫਿਰ ਪੁਲਿਸ ਇਨਕੁਆਇਰੀ ਹੁੰਦੀ ਆ, ਅਤੇ ਪੁਲਿਸ ਕਈ ਵਾਰੀ ਵੀ ਘਰ ਵੀ ਆ ਜਾਂਦੀ ਹੈ ਅਤੇ ਕਈ ਵਾਰੀ ਥਾਣੇ ਵੀ ਬੁਲਾ ਲਿਆ ਜਾਂਦਾ, ਅਤੇ ਤੁਹਾਨੂੰ 4 ਬੰਦਿਆਂ ਦੇ ਉਹ ਸਾਈਨ ਹੁੰਦੇ ਸੀ, ਉਸ ਟਾਈਮ ਗਵਾਹ ਚਾਹੀਦੇ ਸੀ 4 ਬੰਦੇ, ਅਤੇ ਇਸ ਤੋਂ ਬਾਅਦ ਉਹ ਜਦੋਂ ਇਨਕੁਆਇਰੀ ਵਾਪਸ ਭੇਜ ਦਿੰਦੇ ਸੀ, ਜੇ ਕੋਈ ਲੱਗਦਾ ਵੀ ਗੜਬੜਾ ਫਿਰ ਤਾਂ ਫਾਈਲ ਉਹ ਕਲੋਜ਼ ਕਰ ਦਿੰਦੇ ਜੀ ਉੱਥੇ, ਵੀ ਇਹਦਾ ਕੋਈ ਕ੍ਰਿਮੀਨਲ ਰਿਕਾਰਡ ਪਿਆ ਵਾਲੇ, ਕੇਸ ਪੈਂਡਿੰਗ ਪਿਆ ਭਾਈ। ਜਿਹੜਾ ਸਹੀ ਫਾਈਲ ਸੀ ਉਹ ਵਾਪਸ ਹੋ ਗਈ, ਉਹ ਵਾਪਸ ਜਿੱਦਾਂ ਆਪਾਂ ਜਿਹੜੀ ਡੇਟ ਲਈ ਵੀ ਆ ਉਦੋਂ ਸਿਰਫ 4 ਦਿਨ ਪਹਿਲਾਂ ਤੁਹਾਨੂੰ ਇੱਕ ਜਿਹੜਾ ਰਜਿਸਟਰਡ ਮੋਬਾਈਲ ਤੁਸੀਂ ਦਿੱਤਾ ਹੁੰਦਾ ਸੀ ਉਹ 'ਤੇ ਮੈਸੇਜ ਆਉਂਦਾ ਸੀ, ਉਹ 'ਤੇ ਮੈਸੇਜ ਨਾਲ ਇੱਕ ETA ਫਾਰਮ ਨਿਕਲਦਾ ਸੀ ਜਿਹੜਾ ਵੈਲਿਡ ਸੀ, ਅਤੇ ਉਹ ਲਿੰਕ ਦਿੱਤਾ ਹੁੰਦਾ ਸੀ, ਜਦੋਂ ਉਹ ਮੈਸੇਜ ਤੁਸੀਂ ਲਿੰਕ ਖੋਲ੍ਹਦੇ ਤੁਹਾਡਾ ETA ਫਾਰਮ ਨਿਕਲਿਆ ਆਉਂਦਾ ਸੀ, ਉਹ ਡਾਊਨਲੋਡ ਕਰਾਉਣਾ ਹੁੰਦਾ ਸੀ, ਉਹ ਡਾਊਨਲੋਡ ਕਰਕੇ ਅਤੇ ਨਾਲ ਪਾਸਪੋਰਟ ਲਿਜਾਣਾ ਹੁੰਦਾ ਸੀ, ਉਹ ETA ਫਾਰਮ ਬਿਨਾਂ ਕੋਈ ਐਂਟਰੀ ਕਿਤੇ ਨਹੀਂ ਹੁੰਦੀ ਸੀ, ਯਾਨੀ ਕਿ ਜੇ ਕੁਛ ਸੀਗਾ ਸਭ ਕੁਛ ETA ਫਾਰਮ ਹੀ ਸੀਗਾ, ਅਤੇ ਪਾਸਪੋਰਟ ਤਾਂ ਸਿਰਫ ਦਿੰਦੇ ਸੀ, ਕਿਉਂਕਿ ਇੰਡੀਆ ਦੇ ਪਾਕਿਸਤਾਨ ਵਿੱਚ ਹਜੇ ਤੱਕ ਕੋਈ ਅਜਿਹਾ ਸਮਝੌਤਾ ਨਹੀਂ ਹੋਇਆ ਵੀ ਆਪਾਂ ਬਿਨਾਂ ਪਾਸਪੋਰਟ ਤੋਂ ਪਾਕਿਸਤਾਨ 'ਚ ਇੰਟਰ ਹੋ ਸਕੀਏ। ਸਰਕਾਰ ਨੇ ਸੌਖਾ ਸਹੂਲਤਾਂ ਦੇਣ ਲਈ ETA ਫਾਰਮ ਲਾਜ਼ਮੀ ਕਰਤਾ, ਅਤੇ ਪਾਕਿਸਤਾਨ ਉਹ ਇੰਡੀਆ ਅਤੇ ਪਾਕਿਸਤਾਨ ਨੇ ਜਿਹੜਾ ਪਾਸਪੋਰਟ ਆ ਉਹ ਨਾਲ ਸਹਾਇਕ ਲਾਤਾ। ਫਿਲਹਾਲ ਹਾਲੇ ਵੀ ਕੋਈ ਨਾ ਹਿੰਦੁਸਤਾਨ ਪਾਕਿਸਤਾਨ ਸਰਕਾਰ 'ਚ ਵੀ ਇਸ ਤਰ੍ਹਾਂ ਸਮਝੌਤਾ ਨਹੀਂ ਹੋਇਆ ਵੀ ਆਪਾਂ ਇਕੱਲੇ ਆਧਾਰ ਕਾਰਡ 'ਤੇ ਜਾ ਸਕੀਏ ਜਾਂ ਹੋਰ ਆਈਡੈਂਟੀ ਪਰੂਫ ਦੇ ਕੇ, ਕਿਉਂਕਿ ਆਪਣੇ ਇੰਟਰਨੈਸ਼ਨਲ ਨਿਯਮਾਂ ਮੁਤਾਬਕ ਹਾਲੇ ਆਪਣੇ ਦੋਨਾਂ ਦੇਸ਼ਾਂ 'ਚ ਇਹ ਹੈ ਨਹੀਂ ਵੀ ਪਾਸਪੋਰਟ ਤਾਂ ਨਾਲ ਲਿਜਾਣਾ ਹੀ ਪੈਣਾ, ਅਤੇ ਸੋ ਪਾਸਪੋਰਟ ਜ਼ਰੂਰੀ ਚਾਹੀਦਾ। ਅਤੇ ਸੋ ਹੁਣ ਤੁਸਾਂ ਤਾਂ ਅਸੀਂ ਸਾਨੂੰ ਦੱਸਦੇ ਹਾਂ ਗੁਰਦੁਆਰਾ ਕਰਤਾਰਪੁਰ ਸਾਹਿਬ ਵਾਲੇ, ਇਹ ਗੁਰਦੁਆਰਾ ਆਪਣੇ ਹਿੰਦੁਸਤਾਨ ਦੀ ਸਰਹੱਦ ਤੋਂ ਲਗਭਗ 3.5-4 ਕਿਲੋਮੀਟਰ ਦੀ ਦੂਰੀ 'ਤੇ ਹੈਗਾ, ਇਹਦਾ ਜ਼ਿਲ੍ਹਾ ਹੈਗਾ ਨਾਰੋਵਾਲ। ਵੀ ਕੋਰੀਡੋਰ ਆਪਣੇ ਕਰਤਾਰਪੁਰ ਸਾਹਿਬ ਦਾ ਜਿਹੜਾ ਕੋਰੀਡੋਰ ਹੈ ਇੰਡੀਆ 'ਚ, ਇਹ ਤਾਂ ਡੇਰਾ ਬਾਬਾ ਨਾਨਕ ਬਣਿਆ ਹੋਇਆ, ਇੱਥੋਂ ਤੁਸੀਂ ਆਪਦੀ ਇਮੀਗ੍ਰੇਸ਼ਨ ਕਰਾ ਕੇ ਅੱਗੇ ਇੰਡੀਆ ਸਰਕਾਰ ਤਰਫੋਂ ਬਿਲਕੁਲ ਫਰੀ ਇਲੈਕਟ੍ਰੋਨਿਕ ਉਹ ਲੱਗੇ ਨਿੱਕੀਆਂ ਨਿੱਕੀਆਂ ਬੱਸਾਂ, ਉਹ ਤੁਹਾਨੂੰ ਬਾਰਡਰ 'ਤੇ ਛੱਡ ਦੇਣੀਆਂ, ਬਾਰਡਰ 'ਤੇ BSF ਨੇ ਤੁਹਾਡੇ ਡਾਕੂਮੈਂਟ ਚੈੱਕ ਕਰਨੇ ਆ ਅਤੇ ਤੁਸੀਂ ਪਾਕਿਸਤਾਨ ਐਂਟਰ ਹੋ ਜਾਣਾ। ਪਾਕਿਸਤਾਨ ਨੇ ਅੱਗੇ ਉਹਨਾਂ ਦਾ ਇਲੈਕਟ੍ਰੋਨਿਕ ਬੱਸਾਂ ਲੱਗੀਆਂ ਹੋਈਆਂ ਛੋਟੀਆਂ, ਛੋਟੇ ਜਿਹੜੇ ਆਪਣੇ ਰਿਕਸ਼ੇ ਹੁੰਦੇ ਆ ਉਹ ਲੱਗੇ ਹੋਏ ਆ, ਉਹ ਤੁਹਾਨੂੰ ਇਮੀਗ੍ਰੇਸ਼ਨ ਸੈਂਟਰ ਲੈ ਜਾਂਦੇ ਆ ਪਾਕਿਸਤਾਨ ਦੇ, ਵੀ ਉੱਥੇ ਤੁਹਾਡੀ ਸਾਰੀ ਇਮੀਗ੍ਰੇਸ਼ਨ ਹੋ ਜਾਣੀ ਆ, ਫਿੰਗਰ ਪ੍ਰਿੰਟ ਹੋ ਜਾਣੇ ਆ, ਜਿਹੜੇ ਪੂਰੇ ਲੀਗਲ ਪਾਏ ਜਾਂਦੇ ਆ ਬੰਦੇ ਵੀ ਲਗਭਗ ਕਲੀਅਰ ਹੀ ਹੁੰਦੇ ਆ, ਤਾਂ ਜਦੋਂ ਹਿੰਦੁਸਤਾਨ ਵਾਲੇ ਕਲੀਅਰ ਕਰ ਦਿੰਦੇ ਆ, ਇਸ ਤੋਂ ਬਾਅਦ ਅੱਗੇ ਤੋਂ ਵੀ ਬੱਸ 'ਚ ਚੜਾਇਆ ਜਾਂਦਾ ਹੈ ਅਤੇ ਉਹਨਾਂ ਨੂੰ ਗੁਰਦੁਆਰਾ ਸਾਹਿਬ ਤੱਕ ਬੱਸ ਦੀ ਟਾਕੀ ਇਮੀਗ੍ਰੇਸ਼ਨ ਸੈਂਟਰ ਤੋਂ ਖੁੱਲ੍ਹਦੀ ਆ ਅਤੇ ਗੁਰਦੁਆਰਾ ਸਾਹਿਬ ਤੱਕ ਜਾ ਕੇ ਖੁੱਲ੍ਹਦੀ ਆ, ਕਿਉਂਕਿ ਕੋਈ ਇੰਡੀਅਨ ਪੈਸੈਂਜਰ ਨੂੰ ਕੋਈ ਨੁਕਸਾਨ ਨਾ ਕਰ ਜੇ, ਇਹ ਸਿਕਿਉਰਿਟੀ ਨੂੰ ਮੱਦੇ ਰੱਖਦੇ ਆ ਵੀ ਉਹ ਰਾਹ 'ਚ ਕਿਤੇ ਟਾਕੀ ਨਹੀਂ ਖੋਲ੍ਹਦੇ, ਕਿਤੇ ਬੱਸ ਨਹੀਂ ਰੋਕਦੇ। ਫਿਰ ਤੁਸੀਂ ਉੱਥੇ ਜਦੋਂ ਪਹੁੰਚ ਜਾਂਦੇ ਹੋ ਤੁਸੀਂ ਬਿਨਾਂ ਰੋਕ ਟੋਕ ਗੁਰਦੁਆਰੇ ਦਾ ਪਰਿਸਰ ਆ ਉਹਦੇ ਆਸੇ ਪਾਸੇ ਫੈਂਸਿੰਗ ਕੀਤੀ ਹੋਈ ਹੈ, ਵਾੜ ਕੀਤੀ ਹੋਈ ਆ, ਉਹ ਵਾੜ ਤੋਂ ਥੋੜ੍ਹਾ ਪਿੱਛੇ ਤੱਕ ਤੁਸੀਂ ਪੂਰੀ ਆਜ਼ਾਦੀ ਨਾਲ ਘੁੰਮ ਸਕਦੇ ਹੋ, ਉਹ ਨੇੜੇ ਨਹੀਂ ਜਾ ਸਕਦੇ। ਉੱਥੇ ਕੱਪੜਾ ਬਾਜ਼ਾਰ ਵੀ ਹੈਗਾ, ਜੁੱਤੀ ਬਾਜ਼ਾਰ ਵੀ ਹੈਗਾ ਅਤੇ ਲੰਗਰ ਫਰੀ ਆ,
ਪਾਕਿਸਤਾਨੀ ਸੇਵਾਦਾਰ ਉੱਥੇ ਸੇਵਾ ਕਰਦੇ ਆ, ਲੰਗਰ 24 ਯਾਨੀ ਕਿ 24 ਘੰਟੇ ਚੱਲਦਾ। ਵੈਸੇ ਆਪਾਂ ਤਾਂ ਲਗਭਗ ਇੰਡੀਅਨ ਤਾਂ 9 ਤੋਂ 5 ਤੱਕ ਰਹਿ ਸਕਦੇ, 4 ਕੁ ਵਜੇ ਉਹ ਅਨਾਊਂਸਮੈਂਟ ਕਰ ਦਿੰਦੇ ਆ ਵੀ ਜੋ ਵੀ ਇੰਡੀਅਨ ਪੈਸੈਂਜਰ ਇੱਧਰ ਆਇਆ ਪਹਿਲੀਗ੍ਰਾਮ ਹੈਗਾ ਭਾਈ ਉਹ ਵਾਪਸ ਚਲਾ ਜਾਵੇ, ਉਹਨਾਂ ਦਾ ਟਾਈਮ ਮੁੱਕ ਰਿਹਾ। ਕਿਉਂਕਿ ਆਪਾਂ ਨੂੰ ਮਿਲਦੀ ਕੁਛ ਘੰਟਿਆਂ ਦੀ ਪਰਮਿਸ਼ਨ ਵਾਲੇ, ਅਤੇ ਉਦੋਂ ਆਪਾਂ ਨੂੰ ਫਿਰ ਵਾਪਸ ਆਉਣਾ ਪੈਂਦਾ। ਉਸੇ ਤਰ੍ਹਾਂ ਉਹ ਪ੍ਰੋਸੀਜਰ ਹੁੰਦਾ ਵਾਪਸੀ, ਅਤੇ ਉਹਨਾਂ ਨੇ ਗੁਰਦੁਆਰੇ ਤੋਂ ਤੁਸੀਂ ਬੱਸ 'ਤੇ ਚੜ੍ਹੋ ਅਤੇ ਇਹ ਆਪਣੇ ਪਾਕਿਸਤਾਨ ਦੇ ਆਓ ਤੁਸੀਂ, ਆਹ ਜਿੱਥੇ ਹੁੰਦੀ ਆ ਇਮੀਗ੍ਰੇਸ਼ਨ ਕਰਾਓ, ਉਹ ਇਮੀਗ੍ਰੇਸ਼ਨ ਤੋਂ ਵਾਪਸ ਚੱਕਣਗੇ ਤੁਹਾਨੂੰ ਬਾਰਡਰ ਛੱਡਣਗੇ, ਬਾਰਡਰ ਤੋਂ ਆਪਣੇ ਇੰਡੀਆ ਵਾਲੇ ਚੱਕਣਗੇ, ਤੁਹਾਨੂੰ ਇਮੀਗ੍ਰੇਸ਼ਨ ਕਰਾ ਕੇ ਵਾਪਸ ਕੱਢ ਦੇਣਗੇ ਬਾਹਰ। ਕੋਈ ਸਮੱਸਿਆ ਨਹੀਂ, ਕੋਈ ਪ੍ਰੋਬਲਮ ਨਹੀਂ, ਕੋਈ ਚਿੰਤਾ ਨਹੀਂ। ਤੁਸੀਂ ਜਦੋਂ ਵੀ ਖੁੱਲ੍ਹਿਆ ਬਾਰਡਰ ਤਾਂ ਭਾਈ ਜ਼ਰੂਰ ਜਾ ਸਕਦੇ ਹੋ, ਅਫਵਾਹ 'ਚ ਆਓ ਨਾ ਐਵੇਂ ਵੀ ਕਈ ਤਰ੍ਹਾਂ ਦਾ ਲੋਕ ਅਫਵਾਹ ਉਡਾ ਦਿੰਦੇ ਵੀ ਇਸ ਤਰ੍ਹਾਂ ਦਾ ਹੋ ਜਾਂਦਾ, ਇਸ ਤਰ੍ਹਾਂ ਦਾ ਹੋ ਜਾਂਦਾ। ਜੇ ਕਿਤੇ ਹੁੰਦਾ ਵੀ ਉੱਥੇ ਕੋਈ ਕਾਰਨ ਹੁੰਦਾ, ਕੋਈ ਮਾੜਾ ਮੋਟਾ ਵੀ ਗੱਲਬਾਤ ਬਣਦੀ ਆ, ਐਵੇਂ ਤਾਂ ਵੀ ਏਜੰਸੀਆਂ ਵੀ ਹੈ ਨਹੀਂ ਵੀ ਬੰਦੇ ਨੂੰ ਐਵੇਂ ਕੈਪਚਰ ਕਰ ਲੈਣ, ਵੀ ਕਾਰਨ ਹੁੰਦਾ ਆਪਦਾ ਸਹੀ ਰਹੋ, ਕੋਈ ਨਸ਼ਾ ਨਾ ਲਿਜਾਓ, ਅਤੇ ਕਿਹੜੀ ਵਰਡਿੰਗ ਆ ਆਪਦੀ ਹਰੇਕ ਅਧਿਕਾਰੀ ਨਾਲ ਬਹੁਤ ਵਧੀਆ ਰੱਖੋ, ਐਂ ਨਫ਼ਰਤ ਨਾ ਪਾਲੋ ਨਾ ਪਾਕਿਸਤਾਨ 'ਚ ਨਾ ਹਿੰਦੁਸਤਾਨ 'ਚ। ਪੂਰੀ ਆਪਾਂ ਸਟਾਫ ਨੂੰ ਜੇ ਪ੍ਰੇਮ ਦੇਵਾਂਗੇ ਤਾਂ ਉਹ ਵੀ ਆਪਾਂ ਨੂੰ ਫੁੱਲ ਪ੍ਰੇਮ ਦੇਣਗੇ, ਕੋਈ ਪ੍ਰੋਬਲਮ ਨਹੀਂ। ਸਾਨੂੰ ਇੰਡੀਆ ਵਾਲੇ ਪਾਸੇ ਇੱਕ ਵੀ ਉੱਥੇ ਜਾ ਕੇ ਨਾ ਪੀਲੇ ਰੰਗ ਦਾ ਆਪਾਂ ਨੂੰ ਪ੍ਰਫਾਰਮ ਭਰਨਾ ਪੈਂਦਾ ਹੈ, ਜਿਹਨੂੰ ਇਮੀਗ੍ਰੇਸ਼ਨ ਫਾਰਮ ਕਹਿੰਦੇ ਆ। ਉਹ ਕੋਈ ਬਾਹਲਾ ਔਖੀ ਚੀਜ਼ ਨਹੀਂ, ਉਹ ਭਰ ਦਿਓ ਤੁਸੀਂ ਉੱਥੇ ਕਾਊਂਟਰ 'ਤੇ ਲੈ ਜਾਓ, ਇਹ ਤੋਂ ਬਾਅਦ ਤੁਹਾਡੀ ਇਮੀਗ੍ਰੇਸ਼ਨ ਹੋ ਜਾਣੀ ਹੈ, ਲੰਘ ਜਾਓ। ਬਸ ਇਹੀ ਬੇਨਤੀ ਆ ਵੀ ਅਫਵਾਹਾਂ ਤੋਂ ਬਚੋ, ਆਪਦੇ ਵਧੀਆ ਦੇਸ਼ ਦੇ ਪ੍ਰਤੀ ਵਫ਼ਾਦਾਰ ਹੋ ਕੇ, ਆਪਦੀ ਕੌਮ ਪ੍ਰਤੀ ਵਫ਼ਾਦਾਰ ਹੋ ਕੇ, ਅਤੇ ਸਰਬੱਤ ਲਈ ਵਫ਼ਾਦਾਰ ਹੋ ਕੇ ਵੀ ਆਪਣੀ ਯਾਤਰਾ ਕਰੋ, ਵੀ ਤੁਹਾਨੂੰ ਕੋਈ ਸਮੱਸਿਆ ਨਹੀਂ ਆਵੇਗੀ। ਜੇ ਤੁਸੀਂ ਗਲਤੀ ਕਰੋਗੇ ਤਾਂ ਉਹ ਤੁਹਾਨੂੰ ਪਤਾ ਹੀ ਆ ਵੀ ਨਤੀਜਾ ਤਾਂ ਫਿਰ ਭੁਗਤਣਾ ਹੀ ਪੈਂਦਾ, ਅਤੇ ਪਰ ਜਿਹੜਾ ਸਹੀ ਹੈ ਬੰਦਾ ਉਹਨੂੰ ਕੋਈ ਸਮੱਸਿਆ ਨਹੀਂ, ਅਤੇ ਜਿਹੜੀ ਕੋਈ ਸਮੱਸਿਆ ਹੁੰਦੀ ਹੈ ਅਤੇ ਉਹ 'ਚ ਮਾੜੀ ਮੋਟੀ ਗੱਲਬਾਤ ਹੁੰਦੀ ਆ। ਸੋ ਹੁਣ ਅਸੀਂ ਤੁਹਾਨੂੰ ਜੋ ਆਪਣਾ ਉਹ ਯਾਤਰਾ ਕੀਤੀ ਆ ਉਸ ਟਾਈਮ, ਉਹਦੇ ਅਸੀਂ ਤੁਹਾਨੂੰ ਸਾਰੇ ਕਲਿੱਪ ਦਿਖਾਵਾਂਗੇ, ਗੁਰਦੁਆਰਾ ਸਾਹਿਬ ਦੀ ਯਾਤਰਾ ਕਰਾਵਾਂਗੇ। ਆਓ ਦੋਸਤੋ ਆਪਾਂ ਗੁਰਦੁਆਰਾ ਸਾਹਿਬ ਦੀ ਯਾਤਰਾ 'ਤੇ ਚੱਲਦੇ ਹਾਂ ਹੁਣ, ਅਤੇ ਬਾਕੀ ਜਿਹੜੀ ਗੱਲਬਾਤ ਆਪਾਂ ਵਿਚਕਾਰ ਦੀ ਕਰਦੇ ਰਹਾਂਗੇ। ਸੰਭੂ ਸਾਧ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਇਹ ਯਾਤਰਾ ਦਿਖਾਉਣ ਦਾ ਮਕਸਦ ਸਾਡਾ ਸਿਰਫ ਧਾਰਮਿਕ ਯਾਤਰਾ ਹੈ, ਨਾ ਕਿ ਕਿਸੇ ਦੇਸ਼ ਦੀ ਸੁਰੱਖਿਆ ਨਾਲ ਛੇੜਛਾੜ ਕਰਨਾ ਹੈ। ਸੋ ਇਸ ਧਾਰਮਿਕ ਯਾਤਰਾ ਨੂੰ ਸਿਰਫ ਇੱਕ ਧਰਮ ਦੇ ਪੱਖ ਤੋਂ ਹੀ ਦੇਖਿਆ ਜਾਵੇ, ਨਾ ਕਿ ਕਿਸੇ ਰਾਜਨੀਤਿਕ ਜਾਂ ਕਿਸੇ ਹੋਰ ਮਸਲੇ ਬਾਰੇ ਇਸ ਨਾਲ ਜੋੜਿਆ ਜਾਵੇ। ਸੋ ਆਸ ਹੈ ਕਿ ਤੁਹਾਨੂੰ ਇਹ ਪ੍ਰੋਗਰਾਮ ਜ਼ਰੂਰ ਚੰਗਾ ਲੱਗੇਗਾ। ਧੰਨਵਾਦ ਜੀ। ਪਹਿਲਾਂ ਜਦੋਂ ਯਾਤਰਾ ਚੱਲਦੀ ਸੀ ਉਦੋਂ ਪਾਕਿਸਤਾਨ ਵੱਲੋਂ 20 USD ਯਾਨੀ ਕਿ ਅਮਰੀਕਾ ਡਾਲਰ ਲੈ ਜਾਂਦੇ ਸੀ। ਉਸ ਸਮੇਂ ਦੀ ਕੀਮਤ ਮੁਤਾਬਕ ਵੀ 1450-1450 ਰੁਪਈਆ ਬਣਦਾ ਸੀ, ਪਰ ਹੁਣ ਡਾਲਰ ਅਪ ਡਾਊਨ ਹੁੰਦਾ ਰਹਿੰਦਾ ਰੋਜ਼, ਵੀ ਪੱਕਾ ਨਹੀਂ ਕਹਿ ਸਕਦੇ ਵੀ ਕੀਮਤ ਹੋਊ। ਉਹਨਾਂ ਨੇ ਪੱਕਾ ਹੀ ਰੱਖਿਆ ਵਾ ਵੀ USD 20 ਲੈਣੇ ਆ, ਅਤੇ ਇਸ ਤੋਂ ਬਾਅਦ ਉਹ ਬੈਂਕ ਨੇ ਉੱਥੋਂ ਤੁਸੀਂ ਜਦੋਂ ਜਾਓਗੇ ਪਹਿਲਾਂ ਬੈਂਕ ਤੁਹਾਨੂੰ ਰਸੀਦ ਲੈਣੀ ਪੈਣੀ ਆ, ਅਤੇ ਇਸ ਤੋਂ ਬਾਅਦ ਸਾਰਾ ਕੁਛ ਪ੍ਰੋਸੈਸ ਚੱਲਣਾ। ਆਉਣ ਤੀਕਰ ਤੁਸੀਂ ਉਹ ਰਸੀਦ ਸਾਂਭ ਕੇ ਰੱਖਣੀ ਆ, ਵਾਪਸੀ 'ਤੇ ਉਹ ਰਸੀਦ ਤੁਹਾਥੋਂ ਵਾਪਸ ਲੈਂਦੇ ਆ, ਯਾਨੀ ਕਿ ਸਾਰੀ ਐਂਟਰੀ ਉਹਨਾਂ ਦੀ ਉਹ ਰਸੀਦ 'ਤੇ ਚੱਲਦੀ ਆ, ਅਤੇ ਆਪਣੇ ETA ਫਾਰਮ 'ਤੇ ਚੱਲਦੀ ਆ। ਪਾਸਪੋਰਟ ਕਾਨੂੰਨੀ ਯਾਨੀ ਕਿ ਦੇਖਦੇ ਤਾਂ ਹੈ, ਕੋਈ ਐਡਾ ਧਿਆਨ ਨਹੀਂ ਦਿੱਤਾ ਜਾਂਦਾ। ਇਸ ਤੋਂ ਬਾਅਦ ETA ਫਾਰਮ, ਅਤੇ ਜਿਹੜੀ ਉਹ ਬੈਂਕ ਦੀ ਪਰਚੀ ਹੁੰਦੀ ਆ $20 ਵਾਲੀ, ਉਹਨੂੰ ਐਵੀਡੈਂਸ ਮੰਨਿਆ ਜਾਂਦਾ। ਉਹ ਕਦੇ ਨਾ ਤੁਸੀਂ ਗੁਮਾ ਲਿਓ, ਆਪਦੇ ਕੋਲ ਰੱਖਿਓ। ਇਹ ਕਈ ਵਾਰੀ ਪ੍ਰੋਬਲਮਾਂ ਆ ਜਾਂਦੀਆਂ, ਲੋਕ ਵੀ ਕਹਿ ਦਿੰਦੇ ਚੱਲ ਇਹ ਤੋਂ ਕੀ ਲੋੜ ਆਪਾਂ ਛੁੱਟ ਦੇ, ਅਤੇ ਮੁੜ ਕੇ ਬਾਅਦ 'ਚ ਪਤਾ ਲੱਗਦਾ ਜਦੋਂ ਅਖੀਰ 'ਤੇ ਉਹ ਮੰਗ ਲੈਂਦੇ ਵੀ ਉਹ ਪਰਚੀ ਦਿਓ। ਸੋ ਇਹ ਧਿਆਨ ਦੀ ਗੱਲ ਰੱਖਣੀ ਆ ਵੀ ਉਹ ਕਿਹੜੀ $20 ਵਾਲੀ ਪਰਚੀ ਆ ਤੁਸੀਂ ਸਾਂਭ ਕੇ ਰੱਖਣੀ ਆ ਕੋਲ, ਲਾਸਟ ਵੇਲੇ ਉਹ ਮੰਗਦੇ ਆ ਪਾਕਿਸਤਾਨ ਵਾਲੇ। ਸੋ ਧੰਨਵਾਦ ਦੋਸਤੋ, ਆ ਜਾਓ ਆਪਾਂ ਹੁਣ ਗੁਰਦੁਆਰਾ ਕਰਤਾਰਪੁਰ ਸਾਹਿਬ ਦੇ ਦਰਸ਼ਨ ਲਈ ਜਾਵਾਂਗੇ, ਅਤੇ ਸਾਰਾ ਆਪਾਂ ਮਾਹੌਲ ਦੇਖਾਂਗੇ ਜੋ ਇੰਡੀਆ ਦੀ ਸਾਈਡ ਆ ਅਤੇ ਪਾਕਿਸਤਾਨ ਦੀ ਸਾਈਡ ਆ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇੱਕ ਲਾਂਘਾ ਤਾਂ ਖੁੱਲ ਗਿਆ ਏ, ਇੱਕ ਲਾਂਘਾ ਤਾਂ ਖੁੱਲ ਗਿਆ ਏ, ਬਾਕੀ ਵੀ ਹੁਣ ਮੈਂ ਬੋਲਦਾ ਅੱਲਾਹ ਤੇ ਤੁਸੀਂ ਵਾਹਿਗੁਰੂ ਬੋਲਦੇ ਹੋ, ਮੈਂ ਬੋਲਦਾ ਅੱਲਾਹ ਤੇ ਤੁਸੀਂ ਵਾਹਿਗੁਰੂ ਬੋਲਦੇ ਹੋ। ਰਾਜਵਿੰਦਰ ਸਿੰਘ ਆਪਣੇ ਦੇਸ਼ ਭਾਰਤ ਵਿੱਚ ਹੋ ਚੁੱਕਿਆ, ਹੁਣ ਅਸੀਂ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੇਟਾ ਜੀ ਅੱਗੇ ਸਾਹਮਣੇ ਪਾਕਿਸਤਾਨ ਅੱਗੇ ਵਾਲੀ ਸਰਹੱਦ ਉੱਤੇ ਹੋ ਵਾਲੀਏ ਦੀਵੇ, ਦੋਵੇਂ ਪਾਸੇ ਢੋਲ ਵਜਾ ਕੇ ਨੱਚ ਨੱਚ ਹੋ ਜੀਏ ਖੀਵੇ, ਅੱਗੇ ਵਾਲੀ ਸਰਹੱਦ ਉੱਤੇ ਹੋ ਵਾਲੀਏ ਦੀਵੇ, ਦੋਵੇਂ ਪਾਸੇ ਢੋਲ ਵਜਾ ਕੇ ਨੱਚ ਨੱਚ ਹੋ ਜੀਏ ਖੀਵੇ, ਤੱਕੜੀ ਤੜਕੇ ਬਾਬੇ ਵਾਲੀ ਤੱਕੜੀ ਤੜਕੇ ਬਾਬੇ ਵਾਲੀ ਤੇਰਾ ਤੇਰਾ ਤੋਲਦੇ ਹੋ, ਮੈਂ ਬੋਲਦਾ ਅੱਲਾਹ ਤੇ ਤੁਸੀਂ ਵਾਹਿਗੁਰੂ ਬੋਲਦੇ ਹੋ, ਮੈਂ ਬੋਲਦਾ ਅੱਲਾਹ ਤੇ ਤੁਸੀਂ ਵਾਹਿਗੁਰੂ ਬੋਲਦੇ ਹੋ, ਅੱਲਾਹ ਪਾਗਲ ਲੋਕੀ ਕਿੱਥੇ ਜਾਣਣੀਏ ਦੀ ਸੋਚ ਦਾ ਘੇਰਾ, ਨਫ਼ਰਤ ਹਿੰਸਾ ਜਾਤ ਪਾਤ ਨੂੰ, ਨਫ਼ਰਤ ਹਿੰਸਾ ਜਾਤ ਪਾਤ ਨੂੰ ਪੈਰਾਂ ਥੱਲੇ ਰੋਲਦੇ